ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਜੀ, ਆਪਾਂ ਜਿਹੜਾ ਪ੍ਰੋਜੈਕਟ ਚਲਾਇਆ ਸੀ ਰੇਨ ਵਾਟਰ ਸੇਵ ਦਾ, ਉਹ ਜੀ ਆਪਾਂ ਬਾਰਿਸ਼ ਹੋ ਰਹੀ ਸੀ, ਅਸੀਂ ਸੋਚਿਆ ਚਲੋ ਦੇਖ ਹੀ ਆਉਂਦੇ ਹਾਂ ਵੀ ਉਹ ਵਰਕਿੰਗ ਕਰ ਰਿਹਾ ਕਿ ਨਹੀਂ ਕਰ ਰਿਹਾ। ਅਤੇ ਉਹ ਆਹ ਤੁਹਾਡੇ ਸਾਹਮਣੇ ਹੀ ਆ ਜੀ, ਤੁਸੀਂ ਦੇਖ ਸਕਦੇ ਹਾਂ। ਅਸੀਂ ਆਏ ਸੀ ਅਤੇ ਆਪਣਾ ਪ੍ਰੋਜੈਕਟ ਕਾਫੀ ਵਰਕ 'ਚ ਆ। ਫਿਲਹਾਲ ਮੀਂਹ ਥੋੜ੍ਹਾ ਪੈ ਰਿਹਾ ਸੀ ਸਵੇਰ ਦਾ, ਪਰ ਫਿਰ ਵੀ ਵਰਕਿੰਗ 'ਚ ਹੈਗਾ ਆਪਣਾ ਪ੍ਰੋਜੈਕਟ। ਆਹ ਪਾਣੀ ਆ ਰਿਹਾ ਜੀ ਇੱਧਰੋਂ, ਇਹ ਦੇਖ ਸਕਦੇ ਤੁਸੀਂ। ਇਹਨਾਂ ਤੋਂ ਫਿਰ ਬਾਅਦ ਵਿੱਚ ਆਹ ਅਹੁਦੀਆਂ ਬਣਾਈਆਂ ਸੀਗੀਆਂ ਜੀ ਅਸੀਂ, ਅਹੁਦੀਆਂ 'ਚ ਪਾਣੀ ਆਊਗਾ, ਇੱਕ ਅਹੁਦੀ 'ਚ ਆਉਂਦਾ ਜੀ। ਇਹ ਤੋਂ ਫਿਰ ਅੱਗੇ ਫਿਰ ਆਪਣਾ ਚੱਲ ਰਿਹਾ ਆ ਪਾਣੀ, ਦੋ ਮਿੰਟ, ਇੱਥੇ ਆ ਰਿਹਾ ਜੀ ਆਪਣਾ ਵੱਡੇ ਉਹ 'ਚ, ਉਸ ਤੋਂ ਫਿਰ ਡਾਇਰੈਕਟ ਪਾਣੀ ਜੀ ਇੱਧਰ ਆ ਰਿਹਾ ਆ। ਆਪਣਾ ਪਾਣੀ ਥੱਲੇ ਜਾ ਰਿਹਾ ਧਰਤੀ ਦੇ ਵਿੱਚ, ਅਤੇ ਕਾਫੀ ਵਧੀਆ ਪ੍ਰੋਜੈਕਟ ਆ ਆਪਣਾ ਵਰਕਿੰਗ 'ਚ ਆ। ਸਾਰਿਆਂ ਨੂੰ ਇਸ ਗੱਲ ਦੀ ਬਹੁਤ ਬਹੁਤ ਮੁਬਾਰਕਬਾਦ ਕਿ ਆਪਾਂ ਇਸ ਪ੍ਰੋਜੈਕਟ ਲਾਉਣ ਨੂੰ ਕਾਮਯਾਬ ਹੋਏ ਹਾਂ, ਅਤੇ ਸਾਰੇ ਸੱਜਣ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਜਿੰਨੀ ਵੀ ਹੈਲਪ ਕੀਤੀ ਆ, ਖਾਸ ਕਰ ਮਨਿੰਦਰ ਭਾਅ ਜੀ ਦਾ ਵੀ ਜਿਨ੍ਹਾਂ ਨੇ ਐਫਰਟ ਕਰਕੇ ਇਸ ਕੰਮ ਨੂੰ ਅੱਗੇ ਵਧਾਉਣ 'ਚ ਕੋਸ਼ਿਸ਼ ਕੀਤੀ। ਇੱਕ ਹੌਦੀ ਜੀ ਆਪਣੀ ਦੂਜੇ ਪਾਸੇ ਬਣਾਈ ਆ, ਉੱਥੋਂ ਆ ਡਾਇਰੈਕਟ ਤੁਸੀਂ ਪੈਪ ਦੇਖ ਰਹੇ ਆ ਇੱਧਰ ਆ ਰਿਹਾ ਆ। ਇੱਕ ਜੀ ਆ ਬਿਲਡਿੰਗ ਦਾ ਪਾਣੀ, ਇਹ ਇੱਧਰ ਦੀ ਆਪਣੇ ਨਾਲੀ ਰਾਹੀਂ ਇਸ ਹੌਦੀ 'ਚ ਪੈ ਰਿਹਾ ਆ, ਅਤੇ ਦੂਜੀ ਬਿਲਡਿੰਗ ਦਾ ਦੂਜੇ ਪਾਸੇ ਖਿੱਚ ਕੇ ਲਿਆਉਂਦਾ। ਇਸ ਹਿਸਾਬ ਨਾਲ ਆਪਾਂ ਕਾਮਯਾਬ ਆ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਤੇ ਆਹ ਦੇਖ ਸਕਦੇ ਤੁਸੀਂ ਫਿਰ ਆ ਪਾਣੀ ਥੱਲੇ ਜਾ ਰਿਹਾ ਧਰਤੀ 'ਚ।